ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੈਮਸੰਗ ਦੇ 2 ਫਰਿੱਜ ਜਿਨ੍ਹਾਂ ਦਾ ਮਾਡਲ ਸੇਮ ਹੈ ਤੇ ਲੁੱਕ ਡਿਫਰੈਂਟ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਪਰਪਲ ਦੇ ਵਿੱਚ ਫਲਾਵਰ ਡਿਜ਼ਾਈਨ ਤੇ ਇਹ ਵੀ ਇਹੀ ਸੇਮ ਆ ਗਿਆ ਕਿ ਬਰਾਊਨ ਦੇ ਵਿੱਚ ਫਲਾਵਰ ਡਿਜ਼ਾਈਨਿੰਗ ਤੇ 1 ਸਟਾਰ ਫਰਿੱਜ ਦੀ ਰੇਟਿੰਗ ਹੈ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ 183 ਲੀਟਰ ਟੋਟਲ ਵੋਲਿਊਮ ਹੈ। ਹੁਣ ਕਿ ਅੰਦਰੋਂ ਕੀ ਲੁੱਕ ਹੈ ਤੇ ਕੀ ਪ੍ਰਾਈਸ ਹੈ ਇਹਦਾ ਲੁੱਕ ਚੈੱਕ ਕਰੋ। ਜਿਵੇਂ ਕਿ ਆਪਾਂ ਸਾਈਜ਼ ਦੇ ਅਕੋਰਡਿੰਗ ਕਹਿ ਸਕਦੇ ਹਾਂ ਆਪਾਂ ਨੂੰ ਸਪੇਸ ਵਿੱਚ ਬਹੁਤ ਵਧੀਆ ਮਿਲ ਰਹੀ ਹੈ। ਸੈਮਸੰਗ ਕੰਪਨੀ ਦੇ ਫਰਿੱਜ ਨੇ, ਇਹ ਬ੍ਰਾਂਡਡ ਫਰਿੱਜ ਨੇ। ਦੋਨਾਂ ਦੀ ਹਰ ਚੀਜ਼ ਸੇਮ ਹੈ, ਓਨਲੀ ਕਲਰਿੰਗ ਦਾ ਫਰਕ ਹੈ। ਫ੍ਰੀਜ਼ਰ ਦਾ ਸਾਈਜ਼ ਵੀ ਤੁਸੀਂ ਦੇਖ ਹੀ ਸਕਦੇ ਹੋ। ਫ੍ਰੀਜ਼ਰ 'ਚ ਸਪੇਸ ਵੀ ਆਪਾਂ ਨੂੰ ਬਹੁਤ ਵਧੀਆ ਮਿਲ ਜਾਂਦੀ ਹੈ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਥੱਲੇ ਬਾਸਕਿਟ 'ਚ ਵੀ ਬਹੁਤ ਵਧੀਆ ਸਪੇਸ ਹੈ। ਕਮੈਂਟਾਂ ਦੇ ਵਿੱਚ ਦੱਸੋ ਇਹਨਾਂ ਫਰਿੱਜ ਦੇ ਕੀ ਪ੍ਰਾਈਸ ਹੋਣੇ ਚਾਹੀਦੇ ਆ। ਸੈਮਸੰਗ ਕੰਪਨੀ ਦੇ ਫਰਿੱਜ ਨੇ ਤੇ 20 ਸਾਲ ਦੀ ਇਹਦੀ ਕੰਪਰੈਸ਼ਰ ਦੀ ਵਾਰੰਟੀ ਹੈ। 1 ਸਾਲ ਫੁੱਲ ਹੈ, 20 ਸਾਲ ਕੰਪਰੈਸ਼ਰ ਦੀ ਹੈ।